मालिन हाइट तो असीं निकल आए हैं। ये वाहिद जगह जिसका नाम मैनूं आंदा है, तो असीं उस टॉप से तो नहीं जा सके, लेकिन है वे कि जरा वो कोल टुर गया तो उत्थे जरा ना वो कह लो कि भाई जाना जरा ना मोटरसाइकिल वाले गए बूट पा के मुश्क मामू करनी है तो इस वास्ते फिर थोड़ा जहा तस्वीर खिंचियां ने, वीडियो क्लिप्स भी बनाए ने, तो इंशाल्लाह तुहाडे नाल शेयर करांगे। हुण असीं निकल पे हाँ 26 मिनटां दी राइड है, तो टाइम हो गया 3:30, 40 मिनट हो गए ना, 39 मिनट। जरा इंशाल्लाह ताला असी एक स्टॉप और भी है वे कुलडाफ आखते ने मेरा ख्याल है, भूल जाता है, वो करांगे। उस तो बाद एक और साइड रह जाएगी, तो उस तो बाद सीधा मफ तो फिर असी जावांगे लैटर कैनी। तो अल्हम्दुलिल्लाह आज का सफ़र बड़ा अच्छा गुजरा बाबा जी। तो हूँ मैं नहीं पता कि मेरी रिकॉर्डिंग कितनी अच्छी बन रही है, क्योंकि वो मैप भी आ रहे मेरा ख्याल है मेरे व्यू विच। तो चलो अल्लाह खैर करे, इंशाल्लाह उम्मीद तो है ठीक आ जाएगा। थोड़ा जो एडजस्ट किया मैंने तो याद को नहीं रहता ना, तो छोटे छोटे खंडरात ने भी इसे अच्छी साइड से विजिट करना लिया।
ਅਲਹਮਦੁਲਿਲਾ ਅਸੀਂ ਕੁਲਦਾਫ ਦੇ ਸਾਹਿਲ ਸਮੁੰਦਰ ਤੇ ਪਹੁੰਚ ਗਏ ਹਾਂ। ਇਹ ਸਾਹਿਲ ਸਮੁੰਦਰ ਕਹਿ ਲਓ ਬਲੂ ਫਲੈਗ ਵਾਲਾ ਸਾਹਿਲ ਸਮੁੰਦਰ ਹੈ। ਬਲੂ ਫਲੈਗ ਨੂੰ ਤੁਸੀਂ ਸਮਝ ਲਓ ਕਿ ਇੱਕ ਕਿਸਮ ਦੀ ਸਾਹਿਲ ਸਮੁੰਦਰ ਦੀ ਰੇਟਿੰਗ ਕਰਦੇ ਨੇ, ਜਿਸ ਤਰ੍ਹਾਂ ਹੋਟਲਸ ਵਗੈਰਾ ਦੀ ਰੇਟਿੰਗ ਹੁੰਦੀ ਹੈ, ਇਸੇ ਤਰ੍ਹਾਂ ਸਾਹਿਲ ਸਮੁੰਦਰ ਦੀ ਰੇਟਿੰਗ ਹੈ, ਜਿਹਦੇ ਤੋਂ ਪਤਾ ਚੱਲਦਾ ਹੈ ਕਿ ਕਿੰਨਾ ਜ਼ਿਆਦਾ ਸੇਫ ਹੈ, ਕਿੰਨਾ ਜ਼ਿਆਦਾ ਆਸਾਨੀ ਨਾਲ ਬੰਦਾ ਇੱਥੇ ਪਹੁੰਚ ਸਕਦਾ ਹੈ ਵੇ, ਤੇ कैसा ਜਿਹੜਾ ਵੇ ਮਾਹੌਲੀਆਤ ਤੇ ਇਹਦਾ ਅਸਰ ਹੈ।
ਉਮੀਦ ਹੈ ਤੁਹਾਨੂੰ ਡਰੋਨ ਸ਼ਾਟਸ ਪਸੰਦ ਆਏ ਹੋਣਗੇ। ਇਹ ਡਰੋਨ ਸ਼ਾਟਸ ਜਿਹੜੇ ਸਨ ਉਹ ਮੈਨੂੰ ਬੜੇ ਮਹਿੰਗੇ ਵੀ ਪੈ ਸਕਦੇ ਸਨ, ਲੇਕਿਨ ਅਲਹਮਦੁਲਿਲਾ ਬਚਤ ਹੋ ਗਈ। ਹਵਾ ਬੜੀ ਤੇਜ਼ ਸੀ ਤੇ ਇਸ ਵਜ੍ਹਾ ਨਾਲ ਜਿਹੜਾ ਨਾ ਡਰੋਨ ਨੇ ਆਪਣੀ ਜਿਹੜੀ ਨਾ ਉਹ ਲੈਂਡਿੰਗ ਕਰਨ ਦਾ ਫੈਸਲਾ ਕਰ ਲਿਆ ਤੇ ਉਹ ਜਿਹੜਾ ਨਾ ਉਹ ਐਸੇ ਜਗ੍ਹਾ ਲੈਂਡ ਹੋਣ ਲੱਗਾ ਸੀ ਜਿਸ ਜਗ੍ਹਾ ਜਿਹੜਾ ਕਹਿ ਲਓ ਬਈ ਮੈਂ ਆ ਕੇ ਉਠਾ ਨਹੀਂ ਸਕਦਾ। ਅਮੂਮਨ ਹੁੰਦਾ ਹੈ ਕਿ ਜਦੋਂ ਤੁਸੀਂ ਡਰੋਨ ਉਡਾਉਂਦੇ ਹੋ ਉਹ ਜਿਸ ਜਗ੍ਹਾ ਤੋਂ ਉਡਾਉਂਦੇ ਹੋ ਉੱਥੇ ਹੀ ਲੈਂਡ ਕਰਦਾ, ਲੇਕਿਨ ਉਹਨੂੰ ਐਮਰਜੈਂਸੀ ਲੈਂਡਿੰਗ ਹਵਾ ਦੀ ਵਜ੍ਹਾ ਨਾਲ ਕਰਨੀ ਪੈ ਗਈ। ਤੇ ਮੈਂ ਜਿਹੜਾ ਨਾ ਥੋੜ੍ਹਾ ਜਿਹਾ ਦੂਰ ਸਾਂ, ਨੱਸ ਕੇ ਜਿਹੜਾ ਬੜੀ ਮੁਸ਼ਕਿਲਾਂ ਨਾਲ ਪਹੁੰਚਿਆ ਤਾਂ ਕਿ ਜਿਹੜਾ ਵੀ ਕੋਈ ਐਸੀ ਜਗ੍ਹਾ ਲੈਂਡ ਕਰਾ ਸਕਾਂ ਜਿੱਥੇ ਜਿਹੜਾ ਮੈਂ ਆਸਾਨੀ ਨਾਲ ਪਕੜ ਵੀ ਲਵਾਂ। ਤੇ ਅਲਹਮਦੁਲਿਲਾ ਬੜੀ ਮੁਸ਼ਕਿਲਾਂ ਤੋਂ ਬਾਅਦ ਜਿਹੜਾ ਵੇ ਨਾ ਉਹ ਮੈਂ ਕਾਮਯਾਬ ਹੋ ਗਿਆ ਆਪਣੀ ਜਿਹੜੇ ਨਾ ਟ੍ਰੇਨ ਨੂੰ ਸੇਫਲੀ ਸੜਕ ਤੇ ਲੈਂਡ ਕਰਾਉਣ ਵਿੱਚ। ਕੁਲੰਦਾਫ ਤੋਂ ਅਸੀਂ ਨਿਕਲ ਆਏ ਹਾਂ। ਹੁਣ ਸਾਡਾ ਜਿਹੜਾ ਵੇ ਉਹ ਅਗਲੀ ਮੰਜ਼ਿਲ ਹੈ ਸ਼ਰੋਫ ਲਾਈਟ ਹਾਊਸ। ਅੱਜ ਵੈਸੇ ਥਕਾਵਟ ਕਾਫੀ ਹੋ ਗਈ, ਕਾਫੀ ਲੰਬਾ ਦਿਨ ਸੀ। ਦਿਨ ਤੁਹਾਨੂੰ ਪਤਾ ਹੈ ਕਾਫੀ ਚੈਲੰਜਸ ਦੇ ਨਾਲ ਸ਼ੁਰੂ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਕਹਿ ਲਓ ਮੌਸਮ ਇਸ ਤਰ੍ਹਾਂ ਦਾ ਸੀ ਕਿ ਬਾਰਿਸ਼ ਹੁੰਦੀ ਰਹੀ ਤੇ ਮੈਂ ਜਿਹੜਾ ਵੇ ਕਹਿ ਲਓ 8 ਸਾਢੇ 8 ਵਜੇ ਨਿਕਲਣਾ ਸੀ, ਲੇਕਿਨ ਮੈਂ 10 ਕੁ ਵਜੇ ਨਾਲ ਨਿਕਲਿਆ ਤੇ ਨਿਕਲਦਿਆਂ ਸਾਥ ਹੀ ਜਿਹੜਾ ਹੈ ਨਾ ਉਹ ਡਰੋਨ ਗੁਆਚ ਗਿਆ। ਡਰੋਨ ਲੱਭਦਿਆਂ ਲੱਭਦਿਆਂ 2-2.5 ਘੰਟੇ ਸਾਡੇ ਉੱਥੇ ਲੱਗ ਗਏ ਤੇ ਉਸ ਤੋਂ ਬਾਅਦ ਜਿਹੜਾ ਵੇ ਅਸੀਂ ਫਿਰ ਅਗਲੀ ਮੰਜ਼ਿਲ ਵੱਲ ਗਏ। ਪਹਿਲਾਂ ਤਾਂ ਇਹ ਸੋਚਿਆ ਸੀ ਕਿ ਬਈ ਆਪਣੇ ਜਿਹੜੇ ਨੇ ਨਾ ਡੈਸਟੀਨੇਸ਼ਨਾਂ ਕੱਟ ਕਰ ਦੇਣਾ, ਲੇਕਿਨ ਫਿਰ ਮੈਂ ਕਿਹਾ ਚਲੋ ਕੋਸ਼ਿਸ਼ ਕਰਨੀ ਹੈ ਜਿੰਨੀਆਂ ਡੈਸਟੀਨੇਸ਼ਨ ਮੁਮਕਿਨ ਹੋ ਸਕਣ। ਤੇ ਅਲਹਮਦੁਲਿਲਾ ਤਕਰੀਬਨ ਪਲਾਨ ਦੇ ਮੁਤਾਬਕ ਚੀਜ਼ਾਂ ਸਾਰੀਆਂ ਚੱਲ ਰਹੀਆਂ ਨੇ। ਹੁਣ ਸਾਡੀ ਕਹਿ ਲਓ ਆਖਰੀ ਮੰਜ਼ਿਲ ਹੈ ਜਿਹੜੀ ਹੈ ਉਹ ਵੇ ਸ਼ਰੋਫ ਲਾਈਟ ਹਾਊਸ। ਇਹ ਕਹਿ ਲਓ ਆਖਰੀ ਡੈਸਟੀਨੇਸ਼ਨ ਹੈ। ਮਫ ਅਸੀਂ ਨਹੀਂ ਜਾਵਾਂਗੇ, ਮਫ ਤੋਂ ਅਸੀਂ ਪਹਿਲਾਂ ਨਿਕਲ ਕੇ ਆ ਗਏ ਸਾਂ ਤੇ ਮਫ ਨੂੰ ਸਿਰਫ ਟੱਚ ਕਰਦੇ ਆਏ ਹਾਂ। ਜਿਹੜਾ ਅਸੀਂ ਲੈਟਰ ਕੈਨੀਅਲ ਟੁਰ ਜਾਵਾਂਗੇ ਤੇ ਲੈਟਰ ਕੈਨੀਅਲ ਤੋਂ ਤਕਰੀਬਨ 5-10 ਕਿਲੋਮੀਟਰ ਅੱਗੇ ਜਿਹੜਾ ਵੇ ਉਹ ਇੱਕ ਛੋਟੇ ਜਿਹੇ ਟਾਊਨ ਵਿੱਚ ਜਿਹੜੀ ਹੈ ਉਹ B&B ਲਈ ਹੈ। ਤੇ ਉਮੀਦ ਹੈ ਕਿ ਭਾਈ ਅੱਛੀ ਰਿਹਾਇਸ਼ ਹੋਏਗੀ, ਜਾ ਕੇ ਖਾਣਾ ਵਗੈਰਾ ਖਾਵਾਂਗੇ, ਫਰੈਸ਼ ਹੋਵਾਂਗੇ, ਡੇਟਾ ਵਗੈਰਾ ਕਾਪੀ ਕਰਾਂਗੇ ਤੇ ਫਿਰ ਇਨਸ਼ਾ ਅੱਲਾਹ ਤਾਲਾ ਜਿਹੜਾ ਨਾ ਆਪਣਾ ਅਗਲੇ ਦਿਨ ਦੀ ਪਲੈਨਿੰਗ ਕਰਾਂਗੇ। ਪੈਟਰੋਲ ਜਿਹੜਾ ਵੇ ਉਹ ਮੇਰਾ ਦਿਲ ਭਰਾ ਲਈ ਹੈ ਕਿਉਂਕਿ ਟੈਂਕੀ ਥੋੜ੍ਹੀ ਜਿਹੀ ਹੈ ਤੇ ਸਫ਼ਰ ਸਾਡਾ ਅੱਗੇ ਵਾਲਾ ਲੰਬਾ ਵੇ ਤੇ ਪੈਟਰੋਲ ਪੰਪ ਦੇਖਣੇ ਆ ਤੇ ਫਿਰ ਪੈਟਰੋਲ ਪਵਾ ਕੇ ਜਿਹੜਾ ਨਾ ਅਸੀਂ ਨਿਕਲਾਂਗੇ ਇਨਸ਼ਾ ਅੱਲਾਹ ਤਾਲਾ। ਪੈਟਰੋਲ ਪੰਪ ਆ ਗਿਆ ਸਾਨੂੰ, ਮਿਲ ਗਿਆ ਵੇ ਸੈਂਟਰਾ ਤੇ ਵੇ ਸਰਕਲ ਕੇ ਵੇ। ਚਲੋ ਇੱਥੇ ਪੈਟਰੋਲ ਪੁਰਾਣੇ ਆ ਤੇ ਫਿਰ ਇਨਸ਼ਾ ਅੱਲਾਹ ਤਾਲਾ ਨਿਕਲਨੇ ਆ। ਪੈਟਰੋਲ ਅਸੀਂ ਭਰਾ ਲਿਆ ਵੇ। ਹੁਣ ਇਨਸ਼ਾ ਅੱਲਾਹ ਤਾਲਾ ਬ੍ਰੇਕ ਲਾਵਾਂਗੇ ਅਸੀਂ ਲਾਈਟ ਹਾਊਸ 'ਚ ਆ ਕੇ। ਮੇਰਾ ਹਾਲੇ ਤਕਰੀਬਨ 10-15 ਮਿੰਟ ਲੱਗਣਗੇ ਸਾਨੂੰ ਆਪਣੇ ਜਿਹੜਾ ਨਾ ਮੰਜ਼ਿਲ 'ਤੇ ਪਹੁੰਚਦਿਆਂ। ਤੇ ਸੱਜੇ ਖੱਬੇ ਮਾਸ਼ਾਅੱਲਾ ਵਿਊਜ਼ ਜਿਹੜੇ ਨੇ ਉਹ ਬੜੇ ਪਿਆਰੇ ਨਜ਼ਰ ਆ ਰਹੇ ਨੇ। ਤੇ ਚਲੋ ਸਫ਼ਰ ਕਰਨੇ ਆ ਫਿਰ ਇਨਸ਼ਾ ਅੱਲਾਹ ਤਾਲਾ ਦੁਬਾਰਾ ਕਨੈਕਟ ਹੋਣੇ ਆ। ਅੱਛਾ, ਇਹ ਰਸਤੇ 'ਚ ਬੜਾ ਪਿਆਰਾ ਜਿਹਾ ਟਾਊਨ ਆਇਆ ਹੈ। ਇਹਨੇ ਬੜੀਆਂ ਅੱਛੀਆਂ ਝੰਡੀਆਂ ਲਵਾਈਆਂ ਨੇ। ਪਾਕਿਸਤਾਨ ਦੀ ਯਾਦ ਜਿਹੜੀ ਨੂੰ ਕਹਿ ਲਓ ਤਾਜ਼ਾ ਹੋ ਗਈ। ਇੱਕ ਵਾਰੀ ਰਾਤ ਦਾ ਮੰਜ਼ਲ ਤੇ ਮੇਰਾ ਹਾਲੇ ਜ਼ਿਆਦਾ ਅੱਛਾ ਹੋਵੇਗਾ, ਲਾਈਟਿੰਗ ਵਗੈਰਾ ਵੀ ਹੋਣੀ ਹੈ। ਤਕਰੀਬਨ ਜਿਹੜਾ ਹੁਣ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਗਏ ਹਾਂ। ਲੋ ਜੀ ਸਾਨੂੰ ਲਾਈਟ ਹਾਊਸ ਨਜ਼ਰ ਆ ਗਿਆ। ਚਲੋ ਜਾਣੇ ਆ ਨਜ਼ਾਰਾ ਕਰਨੇ ਆ। ਇੱਕ ਵਾਰੀ ਤਾਂ ਸੋਚਿਆ ਸੀ ਕਿ ਮੈਂ ਸਕਿਪ ਕਰ ਦਿਆਂ, ਲੇਕਿਨ ਇਹ ਵੇ ਕਿ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੁਣ ਆਏ ਹਾਂ ਕੋਲੋਂ ਹੋ ਕੇ ਵੇਖ ਕੇ ਜਾਈਏ। ਤੇ ਚਲੋ ਦੇਖਨੇ ਆ ਇੱਥੇ ਦਾ ਰਾਸਤਾ। ਇਹ ਜਿਹੜਾ ਰਾਸਤਾ ਹੈ ਨਾ ਇਹ ਮੇਰਾ ਖਿਆਲ ਹੈ ਬੰਦ ਹੈ ਨਾ, ਪ੍ਰਾਈਵੇਟ ਪ੍ਰਾਪਰਟੀ ਹੈ ਤੇ ਇੱਥੇ ਜਿਹੜਾ ਨਾ ਮੈਂ ਮੇਰਾ ਖਿਆਲ ਹੈ ਅੰਦਰ ਜਾ ਕੇ ਦੇਖ ਨਹੀਂ ਸਕਦਾ ਹੈ। ਤੇ ਚਲੋ ਫਿਰ ਮੈਂ ਇਸ ਤਰ੍ਹਾਂ ਕਰਨਾ ਵਾ, ਸਾਈਡ 'ਤੇ ਕਿਤੇ ਜਗ੍ਹਾ ਦੇਖਣਾ ਵਾ, ਉੱਥੇ ਮੋਟਰਸਾਈਕਲ ਪਾਰਕ ਕਰਨਾ ਵਾ ਤੇ ਕੁਝ ਤਸਵੀਰਾਂ ਵਗੈਰਾ ਲੈ ਕੇ ਤੇ ਫਿਰ ਇਨਸ਼ਾ ਅੱਲਾਹ ਤਾਲਾ ਜਿਹੜਾ ਆਪਣੀ ਮੰਜ਼ਿਲ 'ਤੇ ਜਾਵਾਂਗੇ। ਤਸਵੀਰਾਂ ਵਗੈਰਾ ਖਿੱਚ ਕੇ ਅਸੀਂ ਨਿਕਲ ਆਇਆ ਵਾ ਤੇ ਤਕਰੀਬਨ ਹੁਣ ਸਾਡੇ ਦਿਨ ਦਾ ਐਂਡ ਹੋਣ ਵਾਲਾ ਹੈ।
ਅਸੀਂ ਜਿਹੜਾ ਵੇ ਇਹ ਸਾਰਾ ਸਫ਼ਰ ਕਹਿ ਲਓ ਤਕਰੀਬਨ 199 ਕਿਲੋਮੀਟਰ ਯਾਨੀ ਕਿ 190 ਕਿਲੋਮੀਟਰ ਤੈਅ ਕੀਤਾ ਸੀ। ਸਟਾਰਟ ਕੀਤਾ ਸੀ ਅਸੀਂ ਇਨਸ਼ਾਈਲੈਂਡ ਤੋਂ, ਉੱਥੋਂ ਅਸੀਂ ਫਾਹਾਨ ਗਏ, ਫਾਹਾਨ ਤੋਂ ਅਸੀਂ ਡਨਰੀ ਹੈਡ ਗਏ, ਡਨਰੀ ਹੈਡ ਤੋਂ ਅਸੀਂ ਮਾਲਿਨ ਹੈਡ ਗਏ, ਮਾਲਿਨ ਹੈਡ ਤੋਂ ਅਸੀਂ ਜਿਹੜਾ ਕੁਲਦਾਫ ਗਏ, ਕੁਲਦਾਫ ਤੋਂ ਅਸੀਂ ਲਾਈਟ ਹਾਊਸ ਆਏ ਹਾਂ ਅਤੇ ਹੁਣ ਲਾਈਟ ਹਾਊਸ ਤੋਂ ਅਸੀਂ ਜਿਹੜਾ ਨਾ ਅਸੀਂ ਮਫ ਵਾਲੀ ਸਾਈਡ 'ਤੇ ਜਾਵਾਂਗੇ, ਮਫ ਨੂੰ ਟੱਚ ਕਰਦੇ ਹਾਂ ਅਸੀਂ ਲੈਟਰ ਕੈਨੀ ਅਤੇ ਲੈਟਰ ਕੈਂਟੀਨ ਤੋਂ ਅਸੀਂ ਬਾਹਰੋਂ ਬਾਹਰ ਜਿਹੜਾ ਹੈ ਨਾ ਬਾਲਾਹਦਾ ਜਾਵਾਂਗੇ ਅਤੇ ਉੱਥੋਂ ਫਿਰ ਅਸੀਂ ਇਨਸ਼ਾ ਅੱਲਾਹ ਤਾਲਾ ਸੁਬਹ ਦਾ ਆਗਾਜ਼ ਕਰਾਂਗੇ ਅਤੇ ਜਿਹੜੀ ਹੈ ਨਵੀਂ ਪਲੈਨਿੰਗ ਨਵੇਂ ਡੈਸਟੀਨੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਲਹਮਦੁਲਿਲਾ ਜੀ ਮੈਂ ਹੁਣ ਪਹੁੰਚਿਆ ਮੈਂ ਆਪਣੇ ਲੰਬੇ ਸਫ਼ਰ ਤੋਂ ਬਾਅਦ ਅਤੇ ਤੁਹਾਨੂੰ ਛੋਟਾ ਜਿਹਾ ਰੂਮ ਟੂਰ ਕਰਵਾ ਦਿਆਂ। ਛੋਟਾ ਜਿਹਾ रूम है, एक बेड है, शीशा वगैरह हर एक चीज़ पे ये चाय पानी तो बाहर का व्यू भी बड़ा अच्छा है, ਤੁਹਾਨੂੰ मैं इंशाल्लाह दिखाना। ਤੇ ਇਹ ਜਿਹੜਾ ਨੇ ਸੀੜੀਆਂ ਨੇ ਥੱਲੋਂ ਤੇ ਆਉਣ ਵਾਸਤੇ, ਇੱਥੇ 3-4 ਕਮਰੇ ਨੇ ਸਾਰੇ ਜਿਹੜੇ ਨੇ ਕਹਿ ਲਓ ਵਹੀ B&B ਦੇ ਹੀ ਨੇ ਤੇ ਬੜਾ ਨਾਈਸ ਨੀਟ ਐਂਡ ਕਲੀਨ ਜਿਹੜਾ ਨਾ ਉਹ ਵਾਸ਼ਰੂਮ ਹੈ ਤੇ ਅਲਹਮਦੁਲਿਲਾ ਜ਼ਰੂਰਤ ਦੀ ਹਰ ਚੀਜ਼ ਹੈ। ਇਹ ਜੀ ਬਾਹਰ ਦਾ ਵਿਊ ਹੈ ਤੇ ਮਾਸ਼ਾਅੱਲਾ ਬਹੁਤ ਹੀ ਪਿਆਰਾ ਜਿਹੜਾ ਉਹਨਾਂ ਗਾਰਡਨ ਜਿਹਾ ਬਣਾਇਆ, ਬਹੁਤ ਹੀ ਕਹਿ ਲਓ ਜ਼ਬਰਦਸਤ ਜਿਹਾ ਵਿਊ ਹੈ। ਇਨਸ਼ਾਅੱਲਾ ਤਾਲਾ ਸ਼ਾਮ ਦੇ ਟਾਈਮ ਜਾਂ ਇੰਜੋਏ ਕਰਾਂਗਾ। ਇਹ ਹੁਣ ਮੈਂ ਇੱਕ ਇੰਡੀਅਨ ਬੰਗਲਾਦੇਸ਼ੀ ਰੈਸਟੋਰੈਂਟ 'ਤੇ ਪਹੁੰਚਿਆ ਵਾਂ, ਵੇਟਰ ਇੰਤਜ਼ਾਰ ਕਰ ਰਿਹਾ, ਵੇਟਰ ਆਉਂਦਾ ਹੋਵੇ ਤੇ ਫਿਰ ਦੇਖਣੀ ਆ ਕੀ ਕੁਛ ਹੈ ਉਹਨਾਂ ਦੇ ਮੈਨਿਊ ਵਿੱਚ। ਮੈਨਿਊ ਦੇਖਣ ਤੋਂ ਬਾਅਦ ਅੰਦਾਜ਼ਾ ਆਇਆ ਵੇ ਕਿ ਇਹ ਪਿਓਰ ਜਿਹੜਾ ਕਹਿ ਲਓ ਇੰਡੀਅਨ ਬੰਗਲਾਦੇਸ਼ੀ ਸਟਾਈਲ ਰੈਸਟੋਰੈਂਟ ਨਹੀਂ ਹੈ, ਆਇਰਿਸ਼ ਦਾ ਵੀ ਕਹਿ ਲਓ ਕੁਝ ਫਲੇਵਰ ਹੈ ਵੇ। ਇਹਦਾ ਮਤਲਬ ਹੈ ਵੇ ਕਿ ਬਈ ਮਿਰਚ ਮਸਾਲੇ ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਅਸੀਂ ਖਾਂਦੇ ਹਾਂ, ਥੋੜ੍ਹੇ ਜਿਹੇ ਕਹਿ ਲਓ ਘੱਟ ਲੈ। ਮੈਂ ਜਿਹੜਾ ਨਾ ਸੋਚੋ ਵਿਚਾਰ ਤੋਂ ਬਾਅਦ ਲੈਂਬ ਭੁਨਾ ਜਿਹੜਾ ਵੇ ਨਾ ਉਹ ਆਰਡਰ ਕੀਤਾ ਵੇ, ਨਾਲ ਇਨਸ਼ਾਅੱਲਾ ਤਾਲਾ ਰੋਟੀ ਹੋਵੇਗੀ ਤੇ ਉਮੀਦ ਹੈ ਖਾਣਾ ਜਿਹੜਾ ਵੇ ਅੱਛਾ ਹੋਏਗਾ। ਤੇ ਚਲੋ ਦੇਖਨੇ ਆ ਫਿਰ ਕੈਸਾ ਖਾਣਾ ਹੁੰਦਾ। ਸਟਾਰਟਰ ਆ ਗਿਆ ਜੀ, ਸਟਾਰਟਰ ਵਿੱਚ ਪਾਪੜ ਨੇ, 2-3 ਕਿਸਮ ਦੀਆਂ ਚਟਨੀਆਂ ਨੇ ਤੇ ਚਲੋ ਟਰਾਈ ਕਰਨੇ ਆ ਕੈਸਾ ਜ਼ਾਇਕਾ ਹੈ। ਅਲਹਮਦੁਲਿਲਾ ਜਿਹੜਾ ਬੜਾ ਜ਼ਬਰਦਸਤ ਜਿਹਾ ਪਾਪੜ ਹੈ, ਖਸਤਾ ਜਿਹਾ, ਨਾਲ ਜਿਹੜੇ ਚਟਨੀਆਂ ਦਿੱਤੀਆਂ ਨੇ ਉਹ ਖੱਟੀ ਮਿੱਠੀ ਹੈ ਤੇ ਉਹ ਮਾਸ਼ਾਅੱਲਾ ਅੱਛਾ ਕੰਬੀਨੇਸ਼ਨ ਬਣ ਰਿਹਾ, ਨਾਲ ਥੋੜ੍ਹਾ ਜਿਹਾ ਸੈਲਡ ਵੀ ਹੈ। ਲੋ ਜੀ ਸਾਡਾ ਮੇਨ ਕੋਰਸ ਆ ਗਿਆ ਵੇ ਭੁਨਾ ਲੈਮ। ਮੈਂ ਤਾਂ ਵੈਸੇ ਜਿਹੜਾ ਨਾ ਸਮਝਦਾ ਸਾਂ ਕਿ ਭੁਨਾ ਲੈਮ ਜਿਹੜਾ ਵੇ ਉਹ ਭੁੱਜਿਆ ਜਾਂ ਗੋਸ਼ਤ ਹੋਏਗਾ, ਲੇਕਿਨ ਇੱਥੇ ਜਿਹੜਾ ਨਾ ਉਹ ਕਰੀ ਦੇ ਨਾਲ ਸਰਵ ਕਰਦੇ ਨੇ ਤੇ ਅਲਹਮਦੁਲਿਲਾ ਜਿਹੜਾ ਵੇ ਗੋਸ਼ਤ ਕਾਫੀ ਅੱਛਾ ਗਲਿਆ ਸੀ, ਜ਼ਾਇਕਾ ਵੀ ਠੀਕ ਸੀ, ਯਾਨੀ ਕਿ ਬਿਲਕੁਲ ਸਾਡਾ ਦੇਸੀ ਸਟਾਈਲ ਦਾ ਨਹੀਂ ਸੀ, ਉਹਨਾਂ ਆਇਰਿਸ਼ ਟੱਚ ਡਾਲਿਆ ਸੀ ਕਿ ਉਸ ਤਰ੍ਹਾਂ ਜ਼ਿਆਦਾ ਮਿਰਚਾਂ ਨਹੀਂ ਸਨ। ਮੈਂ ਵੈਸੇ ਜਿਹੜਾ ਨਾ ਮੀਡੀਅਮ ਟੂ ਕਹਿ ਲਓ ਹਾਰਟ ਵਾਲੀ ਸਾਈਡ 'ਤੇ ਜਿਹੜਾ ਨਾ ਉਹ ਉਹਨਾਂ ਨੂੰ ਆਖਿਆ ਸੀ ਮਿਰਚਾਂ, ਲੇਕਿਨ ਮੈਨੂੰ ਮੇਰਾ ਖਿਆਲ ਚਾਹੀਦਾ ਸੀ ਕਿ ਐਕਸਟਰਾ ਹਾਰਟ ਆਖਦਾ ਤਾਂ ਕਿ ਜਿਹੜਾ ਨਾ ਥੋੜ੍ਹਾ ਜਿਹਾ ਜ਼ਿਆਦਾ ਸਪਾਈਸਿਸ ਆਉਂਦੀਆਂ। ਲੇਕਿਨ ਅਲਹਮਦੁਲਿਲਾ ਬੜਾ ਅੱਛਾ ਜਿਹੜਾ ਨਾ ਵਾ ਖਾਣਾ ਸੀ। ਥੋੜ੍ਹਾ ਜਿਹਾ ਖੱਟਾ ਜ਼ਿਆਦਾ ਸੀ, ਸ਼ਾਇਦ ਟਮਾਟਰ ਜ਼ਿਆਦਾ ਡਾਲਦੇ ਨੇ ਗ੍ਰੇਵੀ ਵਾਸਤੇ, ਲੇਕਿਨ ਮੈਂ ਇੰਜੋਏ ਕੀਤਾ ਅਲਹਮਦੁਲਿਲਾ। ਤੇ ਇਨਸ਼ਾ ਅੱਲਾਹ ਤਾਲਾ ਫਿਰ ਅਗਲੇ ਵਲਾਗ ਵਿੱਚ ਮੁਲਾਕਾਤ ਹੋਏਗੀ। ਦੁਆ ਵਿੱਚ ਯਾਦ ਰੱਖਿਆ ਜਾਏ। अस्सलाम वालेकुम रहमतुल्लाहि व बरकातुहू।